गुड मॉर्निंग गाइस, की हाल चाल ते वेलकम बैक टू चैनल गाइस। कितना सारे होप कर देंगे सारे यहाँ ठीक होंगे, तो मैं भी बिल्कुल ठीक हाँ। कॉलेज जान लगे अज लेट हो चुके हैं, 10 बज चुके हुए हैं। अज सिर इन्ना कि ज़्यादा दुख रहा है ना, उठने का जमा मन नहीं सी, बट फिर सोचा यार की करेंगे, घर लैक्चर लाई आइए, तो उस तो बाद घर आके आप दो तीन काम भी आना, पहला कॉलेज जाइए लैक्चर लाइए, तो देखते हैं कॉलेज अच्छे की बनता है। शायद अज वॉइस ऑफ पंजाब का 18वां सीजन है कोई, देखते हैं बाकी की हैगा कि नहीं है। अज पक्का कुछ लगता है कॉलेज, मैं पार्किंग इन्नी फुल है ना, वो देखियो तुर तक बुलट की थावी मसा ही मिली है लाने की, पूरी पार्किंग भरी हुई है। आंटी अज भीड़ ज्यादा नहीं अपनी गल सही निकली हुई, वॉइस ऑफ पंजाब की ऑडिशन अज यार हूने तो लंघ गए हटी जी फिर आ गई। हाँ जी गाइज़, आ देखो बार पोस्टर्स भी लगे हुए, आ सिंगर्स ने आना, तो आ विनर्स लगे हुए जिहड़े पहले जीत के हटे ही, तो चलते हैं अंदर तो देखते हैं अंदर की माहौल ऑडिशन का। ऑडिशन तो गाइज वाहवा इकट्ठ होया, ऑडिशन देने वाहवा ही जवाक आए हुए, जवाक नहीं वे भी सके पिछे ही, तो आ देखो लाइना लगिया हुई हैं जिन्होंने फॉर्म फिल किए। तो मैं पूछा भी सी फॉर्म किवें फिल कर सकते हैं, तो सिर्फ एक आधार कार्ड तो फोटो चाहिए, हाँ तो 18 प्लस होना चाहिए। ऑडिशन वाला काम तो कितने होना होने यार, देखते हैं एक लैक्चर लाइए मुड़ के फिर हैरानी कप पाने थोड़ी। ऑडिशन के चक्कर च मेरा लैक्चर मिस हो गया, 10-15 मिनट लेट हो गया, हूँ मिस हो गया। कैंसल कर दिया, अंदर गाने ऑडिशन चली जाते गाइस, तो लैक्चर ला के बाहर आ चुके हुए हैं। बाथरूम तो थोड़ी देखना है, रजिस्ट्रेशन कराया टेबल गाना तो नहीं बढ़े कैरी ऑन कैरी थोड़ी गाना वे केड़ा गाय कैरी ऑन जैसा रिपीट करो रिपीट वंस अगेन ए नाल गल डॉलर आवांगूनी नाम सड्डा चलदा आ गाना सुन के यार एंकर वधिया आया इस बारी, अच्छा रेड पेज पिछली बारी ना असि इतने एंकरिंग की थी एक कुड़ी ना, मैं वैसे ही मजाक मजाक गर्ल पार्क चले आ। ये है गाइज ऑडिटोरियम की वीडियो जिथे फाइनल ऑडिशन हो गए, जिथे सिंगर ने लेने से ऑडिशनस उ मैं वीडियो बना ही लिया था कि एक बजे आना गाइज सिंगरस ने, बट उन्ना टाइम आप कॉलेज नहीं खड़ना यार, देखते वापस आवेंगे नहीं तो घर जाने। आ सिंगरस ने ऑडिशन लीती सी किसी टाइम पर निमरत खैरा की, तो निमरत खैरा फर्स्ट होगी इतने, तो हूँ लोग पूछे निमरत खैरा कदों आऊगी, वो कहते भी ये तो जीती हुई है विनर है भाई, नहीं हो तो विनर है, फोटो लाई है अमर फैमिली भी लगी हुई है। हाँ जी गाइस, कॉलेज के लैक्चर बंक करके आप चले मैकडोनल्ड से डब्बा वाली रोड से, मौसम
ਮੌਸਮ ਬੜਾ ਯਾਰ ਘੈਂਟ ਹੋ ਗਿਆ ਆ ਤੇ ਵੌਇਸ ਆਫ ਪੰਜਾਬ ਕਰਕੇ ਜ਼ਿਆਦਾ ਲੈਕਚਰ ਲੱਗ ਵੀ ਨਹੀਂ ਰਹੇ ਸੀਗੇ ਤੇ ਆਪਾਂ ਲਾਏ ਵੀ ਨਹੀਂਗੇ ਤੇ ਨੀਂਦ ਵੀ ਬੜੀ ਆ ਰਹੀ ਆ ਯਾਰ ਮੇਰੀਆਂ ਅੱਖਾਂ ਦੇਖ ਸਕਦੇ ਹੋ ਸੁੱਜੀਆਂ ਹੋਈਆਂ ਬਸ ਪਿੱਛੇ ਬਹਿ ਕੇ ਸੌ ਰਹੀ ਸੀਗੇ ਤੇ ਜਾਂਦੇ ਹਾਂ ਬਸ ਪਹੁੰਚਣ ਵਾਲੇ ਹਾਂ ਤੇ ਖਾਂਦੇ ਹਾਂ ਮੈਕਡੋਨਲਡ ਫਾਈਨਲੀ ਪਹੁੰਚ ਚੁੱਕੇ ਹੋਏ ਆ ਗਾਈਸ ਤੇ ਆ ਬੰਦਿਆਂ ਦੇ ਲਾਰੇ ਓਏ ਹੋਏ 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 ਮਹੀਨਾ ਹੋ ਗਿਆ ਕਹਿਣਾ ਮੈਕੜੀ ਜਾਣਾ ਮੈਕੜੀ ਜਾਣਾ ਅੱਜ ਆਇਆ ਕਿਤੇ ਫਾਈਨਲੀ ਪਹੁੰਚ ਗਏ ਤੇਲ ਤੁਲ ਚੋ ਯਾਰ ਚੱਪ ਕਰ ਯਾਰ ਉਹਨਾਂ ਭੋਰੂ ਲਾ ਲੈਣਾ ਇੰਨਾ ਭੋਰੂ ਲਾ ਲੈਣਾ ਓ ਯਾਰ ਟੁੱਟੀ ਹੋਈ ਹੈ ਮਿੰਤਾ ਨਾਲ ਲਾਈ ਆ ਨਾ ਚਿੰਟੂ ਤਰਸਿਆ ਪਿਆ ਉਹ ਦੇਖ ਦੋ ਬਰਗਰ ਆ ਕੀ ਆ ਦੇਖਿਓ ਬਰਫ਼ ਕਿੰਨੀ ਪਾ ਰੱਖੀ ਆ ਵਿੱਚ ਅੱਧਾ ਤਾਂ ਪਾਣੀ ਆ ਘੁਮਾਲਾ ਘੁਮਾਲਾ ਯਾਰ ਆਹ ਪ੍ਰਾਈਜ਼ ਖੋਲੀ ਕਿੱਦਾਂ ਦੇ ਆ ਚੀਜ਼ੀ ਆ ਲੈ ਦੇਖ ਲਾ ਕਿਹੋ ਜਿਹੇ ਆ ਹੁਣ ਮੇਰੇ ਆਉਂਦੀ ਆ ਮੈਂ ਆਪਣੀ ਮੀਲ ਦਿਖਾਉਣਾ ਗਾ ਜੀ ਵੈਸੇ ਐ ਤਾਂ ਇਹੋ ਜਿਹੀ ਆ ਇਹ ਪ੍ਰੋਪਰ ਦਿਖਾ ਨਹੀਂ ਦਊਗਾ ਗਾਈਜ਼ ਦੋ ਬਰਗਰ ਨਾਲ ਫਰੈਂਚ ਫਰਾਈਜ਼ ਅਤੇ ਨਾਲ ਫੈਂਟਾ ਅਤੇ ਨਾਲ ਆਹ ਪੈਟੀ ਹੁਣ ਆਹ ਆਪਣੀ ਮੀਲ ਆ ਆਹ ਖਾਂਦੇ ਹਾਂ ਇੰਨੀ ਕੁ ਜ਼ਿਆਦਾ ਭੁੱਖ ਲੱਗ ਗਿਆ ਗਾਈਜ਼ ਪੁੱਛੋ ਕੁਛ ਅਤੇ ਆਹ ਗਾਈਜ਼ ਮੀਲ 200 ਰੁਪਏ ਦੀ ਸੀਗੀ ਸਿਰਫ ਕਾਰਤਿਕ ਆਰੀਅਨ ਮੀਲ ਇਹਦੇ ਵਿੱਚ ਫਰੈਂਚ ਫਰਾਈਜ਼ ਵੀ ਚੀਜ਼ ਸੀ ਅਤੇ ਕੋਲਡ ਡਰਿੰਕਸ ਵੀ ਸੀਗੇ ਅਤੇ ਦੋ ਬਰਗਰ ਸੀਗੇ ਅਤੇ ਇੱਕ ਪਫ ਸੀ ਇਹ ਫੋਨ ਤੋਂ ਔਡਰ ਕੀਤੀ ਸੀ ਤਾਂ ਕਰਕੇ ਦੋ ਬਰਗਰ ਮਿਲੇ ਆਹ ਚੀਜ਼ ਗਾਈ ਮੈਂ ਫਸਟ ਟਾਈਮ ਟਰਾਈ ਕਰਨ ਲੱਗਾ ਪੀਜ਼ਾ ਮੈਕਪਫ ਆਹ ਕੀ ਚੀਜ਼ ਹੈ ਯਾਰ ਫਰੈਂਚ ਫਰਾਈਜ਼ ਤਾਂ ਬੜੇ ਘੈਂਟੇ ਯਾਰ ਮੌਸਮ ਬੜਾ ਘੈਂਟ ਹੋ ਗਿਆ ਲੈ ਚਿੰਟੂ ਮੀਂਹ ਆ ਗਿਆ ਕਹੀ ਇਹਦਾ ਕੰਮ ਸੈੱਟ ਹੋ ਗਿਆ ਭੱਜ ਕੇ ਚੱਲੀਏ ਫਿਰ ਗੱਡੀ 'ਚ ਬਹਿ ਜਾਈਏ ਚਿੰਟੂ ਨੂੰ ਚਿੰਟੂ ਨੂੰ ਗੱਡੀ 'ਚ ਨਹੀਂ ਮਾਰਦੇ ਛੇਤੀ ਖੋਲ ਉਹ ਖੋਲ ਦੇ ਛੇਤੀ ਓਏ ਆ ਖੋਲ ਕੀ ਚੀਜ਼ ਆ ਧੂਆਂ ਕੋ ਨਿਕਲੀ ਜਾਂਦਾ ਸਾਈਡ ਤੋਂ ਓਏ ਪਾਣੀ ਦੇ ਫੁਆਰੇ ਆ ਇਹ ਗਰਮੀ ਨੂੰ ਉਹ ਕਰਨ ਵਾਸਤੇ ਹੁਣ ਤਾਂ ਬੰਦ ਕਰ ਦੋ ਮੀਂਹ ਆ ਗਿਆ ਨਹੀਂ ਇਹ ਤਾਂ ਡਾਈਵ ਥਰੂ ਹੈ ਇਧਰੋਂ ਚੱਲ ਪਿੱਛੋਂ ਕੀ ਹੁੰਦਾ ਡਾਈਵ ਥਰੂ ਡਾਈਵ ਥਰੂ ਇਧਰੋਂ ਚੱਲ ਓਏ ਪਿੱਛੋਂ ਦੇਖ ਅੱਗੋਂ ਇਧਰੋਂ ਨਹੀਂ ਵੜਨ ਦਿੰਦੇ ਯਾਰ ਸਾਰੀ ਜਗ੍ਹਾ ਇੱਕੋ ਪੇੜ ਲਾ ਰੱਖੇ ਆ ਉਧਰ ਵੀ ਇਹ ਜੇ ਪੇੜੀ ਲੱਗੇ ਆ ਓਏ ਇਹ ਕਿਹੜਾ ਫਿਰ ਉਗੇ ਆ ਇਹ ਤਾਂ ਆਰਟੀਫੀਸ਼ੀਅਲ ਹੀ ਆ ਪੇੜ ਸਾਰੇ ਆਰਟੀਫੀਸ਼ੀਅਲ ਥੋੜੀ ਆ ਬਈ ਓਰੀਜਨਲ ਆ ਆਰਟੀਫੀਸ਼ੀਅਲ ਨਹੀਂ ਹੈ ਬਈ ਇਹ ਲਿਆ ਕੇ ਲਾਏ ਆ ਮੈਨੂੰ ਤਾਂ ਲੱਗਦਾ ਆਰਟੀਫੀਸ਼ੀਅਲ ਹੀ ਆ ਹਾਂ ਚਿੰਟੂ ਆਪਣਾ ਯਾਰ ਤੁਰ ਕੇ ਚੱਲਾਂਗੇ ਘਰੇ
ਬੁਲਟ ਜਾਂ ਰੋਡ ਕੇ ਲੈ ਗਿਆ ਮੈਂ ਮੀਂਹ ਚ ਬੁਲਟ ਚਲਾਉਂਦਾ ਨਹੀਂ ਦੇਖੀ ਤਾਂ ਧੁੱਪ ਨਿਕਲੀ ਹੋਈ ਆ ਆਹ ਬੜੀ ਚੀਜ਼ ਗੰਦੀ ਲੱਗਦੀ ਹੈ ਯਾਰ ਇੱਧਰ ਧੁੱਪ ਉੱਧਰ ਉਹ ਬੜੀ ਗੰਦੀ ਸੀਗੀ ਆਕਟੇਵ ਦਾ ਸ਼ੋਰੂਮ ਵੀ ਹੈਗਾ ਇੱਧਰ ਇੱਧਰਲੀ ਸਾਈਡ ਤੇ ਯਾਰ ਡੀਐਸਐਲਆਰ ਹੁੰਦਾ ਨਾ ਯਾਰ ਡੀਐਸਐਲ ਲੈ ਕੇ ਨਹੀਂ ਆਇਆ ਤੂੰ ਲੈ ਚਿੰਟੂ ਉਹਦਾ ਟੈਂਕੀ ਤੇ ਚੜੋ ਉੱਪਰ ਫੋਟੋ ਖਿੱਚੇ ਤੇਰੀ ਪਿੰਡ ਤਾਂ ਮੀਂਹ ਖਾਸਾ ਹੀ ਆਇਆ ਲੱਗਦਾ ਨੇਰਾ ਬਣ ਗਿਆ ਇੱਥੇ ਤਾਂ ਚਿੰਟੂ ਘਰੇ ਕਿਵੇਂ ਜਾਵਾਂਗੇ ਬਈ ਮੀਂਹ ਆਈ ਜਾਂਦਾ ਚਿੰਟੂ ਬੋਲਦੇ ਨੀ ਵਲੋਗ ਚਿੰਟੂ ਡਰਦਾ ਬੋਲਣ ਲੱਗਿਆ ਚਲੋ ਯਾਰ